अस्सलाम वालेकुम, कैसे हो प्यार दोस्तों। उम्मीद करता हूँ आप सब ठीक ठाक हो गए और खैर खैरियत से होगा। तो आज शेफ शाह नवाज लेके आया हुआ है देसी मुर्गे की रेसिपी, यानी कि कोरमा बनाना वा देसी मुर्गे ਦਾ ਤੇ ਸ਼ਾਦੀਆਂ ਵਾਲਾ ਬਣਾਉਣਾ। ਮੈਂ ਇੱਕ ਜਗ੍ਹਾ ਗਿਆ, ਉੱਥੇ ਦੇਸੀ ਮੁਰਗਾ ਖਾਧਾ, ਦੇਸੀ ਕੋਰਮਾ ਬਣਿਆ ਸੀ। ਆਹਾ, ਉਹ ਬੱਕਰੇ ਤੋਂ ਵੀ ਵਧ ਗਿਆ, ਮਟਨ ਤੋਂ ਵੀ ਵਧ ਗਿਆ। ਜਿਸ ਹਿਸਾਬ ਨਾਲ ਉਸ ਰਾਜੇ ਨੇ ਬਣਾਇਆ ਸੀ, ਤੇ ਇਹ ਰੈਸਿਪੀ ਸੇਮ ਹੀ ਹੋਏਗੀ। ਇਹ ਤੁਸੀਂ ਬੀਫ ਦਾ ਵੀ ਬਣਾ ਸਕਦੇ ਆ, ਮਟਨ ਦਾ ਵੀ ਬਣਾ ਸਕਦੇ ਆ, ਤੇ ਦੇਸੀ ਮੁਰਗਾ ਤੇ ਹੈ ਹੀ ਆ। ਤੇ ਚਲੋ ਜੀ ਸਟਾਰਟ ਕਰੀਏ ਰੈਸਿਪੀ ਨੂੰ। ਆਈਏ ਦੇਖ ਲਈ। ਪਹਿਲੇ ਆਪਾਂ ਪ੍ਰੈਸ਼ਰ ਕੁੱਕਰ ਦੇ ਵਿੱਚ ਕੋਰਮਾ ਬਣਾਉਣਾ ਵਾ। ਤੇ ਅਗਰ ਤੁਹਾਡੇ ਕੋਲ ਟਾਈਮ ਜ਼ਿਆਦਾ ਸਮੇਂ ਆ ਤਾਂ ਤੁਸੀਂ ਇਸ ਕੁੱਕਰ ਦੇ ਵਿੱਚ ਨਹੀਂ ਬਣਾ ਸਕਦੇ। ਇੱਕ ਖੁੱਲੇ ਬਰਤਨ ਦੇ ਅੰਦਰ ਐਡ ਕਰਕੇ ਚਿਕਨ ਨੂੰ, ਮੁਰਗੇ ਨੂੰ, ਦੇਸੀ ਮੁਰਗੇ ਨੂੰ ਐਡ ਕਰਕੇ ਬਣਾ ਸਕਦੇ ਆ। ਤੇ ਮੈਂ ਕਹਿੰਦਾ ਟਾਈਮ ਵੀ ਬਚ ਜਾਏ ਤੇ ਜ਼ਬਰਦਸਤ ਬਣ ਜਾਏ। ਤਕਰੀਬਨ ਅੱਧੇ ਪੌਣੇ ਘੰਟੇ 'ਚ ਰੈਡੀ ਹੋਏ ਸਾਡਾ ਕੋਰਮਾ। ਕਈ ਵਾਰੀ ਮਹਿਮਾਨ ਆ ਜਾਣ, ਮਹਿਮਾਨ ਤਾਂ ਨਹੀਂ ਨਾ 2-4 ਘੰਟੇ ਰੁਕਦੇ। ਇਸ ਤਰ੍ਹਾਂ ਜਿਹੜਾ ਨਾ ਕੋਰਮਾ ਜਿਹੜਾ ਬਣਾਉਣਾ ਵਾ, ਫਟਾਫਟ ਬਣਾਉਣਾ ਵਾ, ਤੇ ਮੈਂ ਕਹਿੰਦਾ ਇੱਕ ਪ੍ਰੈਸ਼ਰ ਕੁੱਕਰ ਦੇ ਵਿੱਚ ਬਣਾਇਆ ਜਾਵੇ ਔਰ ਈਜ਼ੀ ਸਟੈਪ ਹੋ ਜਾਏ। ਤੇ ਮਸਾਲੇ ਵੀ ਅਸੀਂ ਇਹਦੇ ਵਿੱਚ ਜ਼ਿਆਦਾ ਨਹੀਂ ਐਡ ਕਰਨੇ, ਸਿਰਫ ਲਾਲ ਮਿਰਚ, ਹਲਦੀ, ਨਮਕ ਵਗੈਰਾ ਐਡ ਕਰਨਾ ਵਾ ਤੇ ਕੋਰਮਾ ਮਸਾਲਾ ਐਡ ਕਰਨਾ ਵਾ। ਤੇ ਚਲੋ ਜੀ ਸਟਾਰਟ ਕਰੀਏ। ਗੱਲਾਂ ਬਾਤਾਂ ਦੇ ਵਿੱਚ ਕੀ ਕਹਿੰਦਾ ਮੈਂ ਕਹਿੰਦਾ ਵੀ ਜਿਹੜਾ ਨਾ ਤੁਹਾਨੂੰ ਇੱਕ ਐਕਸਪੀਰੀਅੰਸ ਹੋ ਜਾਏ। ਨਵੇਂ ਬੰਦੇ ਵਾਸਤੇ ਥੋੜ੍ਹਾ ਜਿਹਾ ਔਖਾ ਹੁੰਦਾ ਵਾ, ਪੁਰਾਣੇ ਬੰਦੇ ਵਾਸਤੇ ਥੋੜ੍ਹਾ ਜਿਹਾ ਅੰਦਾਜ਼ੇ ਨਾਲ ਹੀ ਕਰੀ ਜਾਂਦਾ ਰਹਿੰਦਾ। ਠੀਕ ਹੈ, ਸਟਾਰਟ ਕਰੀਏ। ਇੱਥੇ ਜਿਹੜਾ ਅਸੀਂ ਲੈ ਲੈਣਾ ਵਾ ਚਿਕਨ ਦੇਸੀ ਮੁਰਗੇ ਦਾ ਗੋਸ਼ਤ, ਤਕਰੀਬਨ ਹੈਗਾ ਵਾ 2.5 ਕਿਲੋ ਦੇ ਕਰੀਬ ਆ। ਦੇਖੋ ਮਾਸ਼ਾਅੱਲਾ ਜ਼ਬਰਦਸਤ ਇਸ ਤਰ੍ਹਾਂ ਹੀ। ਤੇ ਹੁਣ ਐਡ ਕਰ ਦੇਣਾ ਪ੍ਰੈਸ਼ਰ ਕੁੱਕਰ ਦੇ ਅੰਦਰ ਜੀ। ਬਾਬਾ ਮਾਈ ਡੋਨਿਆ ਦੇਸੀ ਚਿਕਨ ਨੂੰ ਐਡ ਕਰ ਦਿੱਤਾ। ਤੇ ਹੁਣ ਅਸੀਂ ਐਡ ਕਰਨਾ ਵਾ ਅਦਰਕ ਲਸਣ ਦਾ ਪੇਸਟ। ਡੇਢ ਚਮਚ ਅਸੀਂ ਐਡ ਕਰਨਾ ਵਾ ਪੀਸ ਕੇ। ਪਿਆਜ਼ ਐਡ ਕਰਨੇ ਆ। ਪਿਆਜ਼ ਨੂੰ ਸਲਾਈਸ ਕਰ ਲੈਣਾ ਜਾਂ ਚੋਪ ਕਰ ਲੈਣਾ ਵਾ। ਜਾਂ ਵੱਡੇ ਪੀਸ ਵੀ ਏਡੇ ਵੀ ਹੋ ਜਾਣ ਤਾਂ ਵੀ ਕੋਈ ਮਸਲਾ ਨਹੀਂ। ਉਹ ਕੁੱਕਰ ਦੇ ਵਿੱਚ ਗਲ ਜਾਂਦੇ ਆ, ਨਰਮ ਹੋ ਜਾਂਦੇ ਆ। ਤੇ ਇਹਨਾਂ ਦਾ ਪਿਆਜ਼ ਆ ਫੁੱਲ ਸਾਈਜ਼ ਦੇ ਬੜੇ। ਟਮਾਟਰ ਐਡ ਕਰਨੇ ਆ, ਬੜੇ ਸਾਈਜ਼ ਦੇ 4 ਅਦਦ। ਇਹਨਾਂ ਨੂੰ 4 ਅਦਦ ਪੀਸ ਕੱਟ ਲੈਣੇ ਇਸ ਤਰ੍ਹਾਂ। ਠੀਕ ਹੈ। ਟਮਾਟਰ ਐਡ ਕਰ ਦੇਣੇ। ਹਾਰੀ ਲਾਲ ਮਿਰਚ ਕੁੱਟੀ ਹੋਈ ਐਡ ਕਰਨੀ ਅਸੀਂ 1 ਚਮਚ। ਅਸੀਂ ਜ਼ਿਆਦਾ ਲਾਲ ਨਹੀਂ ਕਰਨਾ, ਨਾ ਜ਼ਿਆਦਾ। ਅਸੀਂ ਮਸਾਲੇ ਐਡ ਕਰਨੇ ਆ ਜੀ। ਹਲਦੀ ਜਿਹੜੀ ਆ 1 ਟੀਸਪੂਨ ਐਡ ਕਰਨੇ ਜੀ। ਨਮਕ ਐਡ ਕਰਨਾ ਟੇਸਟ ਦੇ ਹਿਸਾਬ ਨਾਲ ਜੀ। ਹਲਦੀ, ਲਾਲ ਮਿਰਚ, ਟਮਾਟਰ ਵਗੈਰਾ ਪਿਆਜ਼ ਪਾ ਕੇ ਅਸੀਂ 2 ਕੱਪ ਪਾਣੀ ਦੇ ਐਡ ਕਰ ਦੇਣੇ ਤਾਂ ਕਿ ਅਸੀਂ ਚਿਕਨ ਦੇ ਥੱਲੇ ਜਿਹੜਾ ਨਾ ਉਹ ਚਿਪਕ ਨਾ ਜਾਏ, ਚੁੰਮਰ ਨਾ ਜਾਏ। ਇਸ ਵਜ੍ਹਾ ਤੋਂ ਅਸੀਂ ਪਾਣੀ ਐਡ ਕਰਨਾ ਵਾ। ਬਟ ਨਾ ਪਿਆਜ਼ ਦੇ ਵਿੱਚ, ਟਮਾਟਰ ਦੇ ਵਿੱਚ ਵੀ ਪਾਣੀ ਹੈਗਾ ਵਾ। ਤੇ ਹੁਣ ਅਸੀਂ ਇਹ ਵੀ ਐਡ 2 ਕੱਪ ਦਾ ਐਡ ਕਰਨਾ ਹੈ ਜੀ। ਅੱਛੇ ਤਰੀਕੇ ਨਾਲ ਮਿਕਸ ਕਰ ਲੈਣਾ ਜੀ। ਇਸ ਤੇ ਲੰਚ ਲਾ ਕੇ ਅਸੀਂ ਨਾ ਇੱਕ ਪਾਣੀ ਦਾ ਜਸਟ ਦਾ ਪਤਾ ਲੱਗ ਜਾਏਗਾ ਤੇ ਦੂਸਰੀ ਗੱਲ ਦਾ ਕਲਰ ਚੇਂਜ ਹੋ ਜਾਏਗਾ। ਇਹ ਗਰਮ ਹੋ ਗਿਆ ਵਾ ਤੇ ਹੁਣ ਇਹਨੂੰ ਅਸੀਂ ਪ੍ਰੈਸ਼ਰ ਲਾ ਦੇਣਾ। ਪ੍ਰੈਸ਼ਰ ਲਾਉਣਾ ਵਾ, ਢੱਕਣ ਲਾਉਣਾ ਵਾ, ਚੁੱਲ੍ਹਾ ਆਫ ਕਰਕੇ ਤੇ ਫਿਰ ਬੰਦ ਕਰਨਾ। ਠੀਕ ਆ, ਬੰਨਾ ਗੈਸ ਆ ਕੇ ਤੇ ਐਵੇਂ ਨੁਕਸਾਨ ਨਾ ਹੋ ਜਾਏ, ਅੱਲਾ ਨਾ ਕਰੇ। ਤੇ ਫਿਰ ਬਟਨ ਦਾ ਚੁੱਲ੍ਹਾ ਔਨ ਕਰ ਦੇਣਾ ਹੈ। ਹੁਣ ਤਕਰੀਬਨ 5 ਤੋਂ 7 ਮਿੰਟ ਅਸੀਂ ਦੇਖਣਾ ਵਾ ਸੇਮ ਕਰਕੇ ਪ੍ਰੈਸ਼ਰ ਕੁੱਕਰ ਲਾ ਕੇ ਵੀ ਕਿੰਨੀ ਦੇਰ ਲੱਗਦੀ ਹੈ। ਠੀਕ ਆ, ਉਸ ਤੋਂ ਬਾਅਦ ਜੇ ਲਾਉਣਾ ਪਵੇ 1-2 ਮਿੰਟ ਲਾ ਦਾਂਗੇ। ਮਜ਼ੀਦ ਤੁਹਾਡਾ ਆਪਣਾ ਪ੍ਰੈਸ਼ਰ ਕੁੱਕਰ ਦਾ ਡਿਪੈਂਡ ਕਰਦਾ ਕਿ ਕਿੰਨੇ ਟਾਈਮ 'ਚ 70 ਤੋਂ 75% ਗਾਲ ਦਿੰਦਾ ਚਿਕਨ ਨੂੰ। ਤਕਰੀਬਨ 6 ਤੋਂ 7 ਮਿੰਟ ਹੋ ਗਏ ਆ। ਹੁਣ ਅਸੀਂ ਇਹਨੂੰ ਚਿਕਨ ਨੂੰ ਦੇਖ ਲੈਣਾ। ਦੇਸੀ ਚਿਕਨ ਨੂੰ ਗਲ ਗਿਆ ਕਿ ਨਹੀਂ ਗਲ ਗਿਆ। ਤੇ ਚੁੱਲ੍ਹਾ ਆਫ ਕਰਕੇ ਤੇ ਫਿਰ ਇਹਦਾ ਪ੍ਰੈਸ਼ਰ ਕਰਨਾ। ਪ੍ਰੈਸ਼ਰ ਕਰਨ ਤੋਂ ਬਾਅਦ ਅਸੀਂ ਇਹਦਾ ਢੱਕਣ ਚੱਕ ਕੇ ਚੈੱਕ ਕਰਨਾ। ਠੀਕ ਹੈ, ਪ੍ਰੈਸ਼ਰ ਕੁੱਕਰ ਦਾ ਜਿਹੜਾ ਨਾ ਹੀਟ ਆ ਜਿਹੜੀ ਨਿਕਲ ਗਈ ਆ, ਮਤਲਬ ਗੈਸ ਵਗੈਰਾ ਅੰਦਰ ਦੀ ਜਿਹੜੀ ਹੁੰਦੀ ਉਹ ਨਿਕਲ ਗਈ ਆ। ਹੁਣ ਢੱਕਣ ਚੱਕ ਕੇ ਚੈੱਕ ਕਰ ਲਾ। ਬਸ ਪਾਣੀ ਜਿਹੜਾ ਨਾ ਕਿੰਨਾ ਛੱਡ ਦਿੱਤਾ ਪਿਆਜ਼ ਨੇ, ਟਮਾਟਰ ਨੇ।
एक होना सी चूल्हा ऑन करके पानी ड्राई कर लेना वा चिकन जरा वा गल गया वा तकरीबन 70 to 75% असी चिकन नु गल गया सी Un pine dry gargida si pon lernama. Pani di jeria, chicken den der kasursina. Pani hochalo dry takribanum salayer ager tomatar Pyaj rathika. Je honey midge the paste ad kamraik. Lick table is thrown. Gyohad kanaji, 1 cup. Pa. Dahi nalanama. Den jatjam is then hand ke dain wear ka then achatikim. Haldi. Why should you gonna mix it lena tag talena lagde? Inshallah. Yeah. They could be cool mediad kania national di lalo Sean di lalo Qorma Masala. They spary date love me they flee you. They're pet. I'm swirling yes look. अच्छे तरीके ना मिक्स कर लेना नी आही मसाले असी ऐड करने हैं और ज़्यादा असी मसाले नहीं ऐड करने हैं असी ओनी देर पकाना वा जिन्नी देर है ऑयल जा घी ऊपर ना आ जाए ग्रेवी हर चिकन दे नाल बोटी दे नाल लगना जाए ओनी देर असी पकाना वा 5-10 मिनट लग दे 20 मिनट लग दे 15 मिनट लग दे ये सारा प्रोसेस करना ठीक है माशाल्लाह जरा चिकन देसी मुर्गा ग्रेवी जरी हो गया शादियां वाला बहुत डिलीशियस जबरदस्त मसाले भी सिंपल थोड़ी मेहनत है के उठे के चम्मच नु जरो से मसाला पुननामा चम्मच लाया ना सा के नीचे भी ना लगे इस चीज अभी ध्यान रखना असी प्लेट जेंदर पार्क ऐसी सर्विंग कर लिए ठीक है जी माशाल्लाह देसी मुर्गा शादियां वाला ग्रेवी वाला रेडी हो गया जबरदस्त और डिलीशियस जबरदस्त टेस्ट और बढ़िया बनाया मसाले बहुत सिंपल है 10 मिनट है नेक्स्ट वीडियो दे अंदर नेक्स्ट रेसिपी दे अंदर अल्लाह हाफिज